स्टार्टिंग रेट रहने वाला जी 5 रुपए तो ठीक है स्टार्टिंग रेट 5 रुपए तो 5 रुपए तो बूटा शुरू रहने वाला जी अपने को स्टार्टिंग वाला भाई जी जेड़ा थोड़ी वीडियो देख के आऊंगा बस जिमे कहोगे आपा उकरी कर लेना हां वीडियो दे ऊपर आ जी जिमे कस्टमर कहूगा आके वही रेट कस्टमर दी मन्नी आऊ बूटे साडे रेट कस्टमर दा ठीक है जी आओ विजिट करो प्लान देखो हां जी आ 786 बनया होया एक नंबर जी 786 बनया 786 हो गया है ये भी ले जा सकदा साडे को ਤੁਹਾਨੂੰ ਆਹ ਵਾਲਾ 1000 ਰੁਪਏ ਦਾ ਪਲਾਨ ਕਿਤੋਂ ਵੀ ਨਹੀਂ ਮਿਲੂਗਾ ਠੀਕ ਹੈ ਜੀ ਸਾਡੇ ਕੋਲ ਆ ਕੇ ਤੁਹਾਨੂੰ ਵੀਡੀਓ ਦੇ ਉੱਪਰ ਆਪਣੇ ਜਿਆਦਾ ਇਹ ਰੱਖਿਆ ਆ ਦੇਖੋ ਬਹੁਤ ਜਿਆਦਾ ਇਹ ਪਾਰਕਾਂ ਦੀ ਸ਼ਾਨ ਹੈ ਇੱਕ ਨੰਬਰ ਹੈ ਠੀਕ ਹੈ ਇਹ ਵੀ ਬਹੁਤ ਜਿਆਦਾ ਲੱਗ ਰਹੀ ਹੈ ਇਹ ਵੀ ਆਪਣੇ ਕੋਲ ਹੋਲ ਸੇਲ ਦੇ ਵਿੱਚ ਲਓ ਜੀ ਬਾਈ ਜੀ ਅੱਜ ਆਪਾਂ ਖੜਿਆਂਗੇ ਸ਼ਹਿਰ ਧੂਰੀ ਦੇ ਵਿੱਚ ਨਿਊ ਚੰਡੀਗੜ੍ਹ ਨਰਸਰੀ ਦੇ ਵਿੱਚ ਬਾਈ ਜੀ ਕੁਦਰਤ ਨੂੰ ਪਿਆਰ ਕਰਨ ਵਾਲੇ ਵੀਰਾਂ ਵਾਸਤੇ ਵੀਡੀਓ ਅੱਜ ਦੀ ਠੀਕ ਹੈ ਜੀ ਤੁਹਾਨੂੰ ਦਿਖਾਵਾਂਗਾ ਬਾ ਮਹਿੰਗੇ ਜੇ ਪੌਦੇ ਕਿੰਨੇ ਤੋਂ ਸਟਾਰਟਿੰਗ ਹੋਊਗੀ ਬਾਈ ਜੀ ਬੂਟਾ ਆਪਣਾ ਸਟਾਰਟ ਹੈ ਜੀ ਇਹ ਬੌਨਸਾਈ ਕਹਿੰਦੇ ਨੇ ਚਾਈਨਾ ਮੇਡ ਠੀਕ ਹੈ ਜੀ ਇਹ ਬੂਟਾ ਆਪਾਂ ਤੁਹਾਨੂੰ 1000 ਰੁਪਏ ਤੋਂ ਸਟਾਰਟ ਬੂਟਾ ਦਿਖਾਵਾਂਗੇ ਦੇਖੋ ਇਹ ਵੱਡਾ ਹੋ ਗਿਆ 6 ਸਾਲ ਦਾ ਪਲਾਂਟ ਹੈ ਜੀ ਦੇਖੋ ਐਂਡ ਕਿੰਨੇ ਤੱਕ ਆਪਣੇ ਕੋਲੇ ਪੌਦੇ ਦੀ ਐਂਡ ਜੀ ਐਂਡ ਜੀ 25000 ਤੱਕ ਪਲਾਂਟ ਪਿਆ ਲਓ ਜੀ 25000 ਰੁਪਏ ਤੱਕ ਪਲਾਂਟ ਪਿਆ ਹਨਾ ਤੇ ਕਾਹੇ ਪਲਾਂਟ ਆ ਜੀ ਬੌਨਸਾਈ ਆਪਣਾ ਜੀ ਹਾਂਜੀ ਹਾਂਜੀ ਸਭ ਤੋਂ ਵਧੀਆ ਪਲਾਂਟ ਆ ਵਾਲਾ ਕਿਹੜਾ ਪਲਾਂਟ ਹੁੰਦਾ ਇਹ ਜੀ ਇਹ ਚਾਈਨਾ ਬੌਨਸਾਈ ਜਾਈ ਹੈ ਚਾਈਨਾ ਬੌਨਸਾਈ ਇਹਦੀ ਆਪਣੀ ਕੀਮਤ ਉਹਦਾ 25000 ਆ ਜਿਹੜਾ ਸਾਡੇ ਕੋਲ ਤੁਹਾਡੀ ਵੀਡੀਓ ਦੇਖ ਕੇ ਆਉਂਦਾ ਸੀ ਉਹਨੂੰ 20000 ਰੁਪਏ ਦਾ ਦਵਾਂਗੇ ਵਾਲਾ ਲਓ ਜੀ ਬਾਈ ਜੀ 25000 ਵਾਲਾ 20000 ਰੁਪਏ ਦੇ ਵਿੱਚ ਹਨਾ ਦੇਖ ਸਕਦੇ ਹੋਗੇ ਹੋਰ ਕਿਹੜੇ ਬਾਈ ਜੀ ਦੇਖੋ ਮਹਿੰਗੇ ਦੇ ਵਿੱਚ ਆ ਪਈਆ ਡਰਾਈ ਸੀ ਨਾ ਆ ਗਏ ਜੀ ਦੇਖੋ ਆ ਬਹੁਤ ਵਧੀਆ ਆਈਟਮ ਹੈ ਜੀ ਅੱਛਾ ਜੀ ਇਹ ਵੀ ਆਪਾਂ ਇਨਡੋਰ ਦੇ ਵਿੱਚ ਲਗਾ ਸਕਦੇ ਆ ਇਸ ਤਰੀ ਗ੍ਰੀਨ ਰਹਿਣਾ ਇਹ ਕਿੰਨੇ ਦੀ ਹੈ ਜੀ ਇਹ ਲਾ ਦਾਂਗੇ ਜੀ ਆਪਾਂ 2000 ਰੁਪਏ ਦੀ ਪੂਰੀ 2000 ਰੁਪਏ ਦੀ ਹਾਂਜੀ ਹਾਂਜੀ ਬਾਕੀ ਆ ਦੇਖੋ ਨਿਕੋ ਡੇਵੀਆ ਇਹਨੂੰ ਜਾਮਨੀ ਕਲਰ ਦਾ ਫਲਾਵਰ ਆਉਂਦਾ ਜੀ ਜਾਮਨੀ ਕਲਰ ਦਾ ਫਲਾਵਰ ਹਾਂਜੀ ਹਾਂਜੀ ਇਹ ਵੀ ਕਦੋਂ ਆਊਗਾ ਅੱਗੇ ਗਰਮੀ ਤੇ ਜਾਂ ਫਿਰ ਸਰਦੀ ਜੀ ਆਉਂਦਾ ਜੀ ਬਹੁਤ ਵਧੀਆ ਫਲਾਵਰ ਆਣਾ ਜੀ ਇਹਨੂੰ ਵੀ ਠੀਕ ਇਹ ਕਿੰਨੇ ਰੁਪਏ ਦੀ ਹੈ ਜੀ ਇਹ ਆਪਣੇ ਕੋਲ 50 ਰੁਪਏ ਤੋਂ ਸਟਾਰਟ ਹੋ ਜਾਂਦਾ ਜੀ ਬੂਟਾ ਠੀਕ ਹੈ ਜੀ 12-1500 ਤੱਕ ਪਿਆ ਜੀ ਬਾਕੀ ਹੋਰ ਸਾਰੇ ਪਲਾਂਟ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਹੀ ਹੈ ਜੀ ਵੀ ਬੌਨਸਾਈ ਚਾਈਨਾ 1000 ਰੁਪਏ ਦਾ ਤੁਹਾਨੂੰ ਆਹ ਵਾਲਾ 1000 ਰੁਪਏ ਦਾ ਪਲਾਂਟ ਕਿਤੋਂ ਵੀ ਨਹੀਂ ਮਿਲੂਗਾ ਠੀਕ ਹੈ ਜੀ ਸਾਡੇ ਕੋਲ ਆ ਕੇ ਤੁਹਾਨੂੰ ਵੀਡੀਓ ਦੇ ਉੱਪਰ ਆਪਣੇ ਜਿਆਦਾ ਇਹ ਰੱਖਿਆ ਵੀ ਜਿਹੜਾ ਆ ਕੇ ਵਿਚਾਰਾ ਐਡੀ ਦੂਰੋਂ ਚੱਲ ਕੇ ਆਊ ਉਹਨੂੰ 1000 ਰੁਪਏ ਦਾ ਪਲਾਂਟ ਦਵਾਂਗੇ ਉਦਾਂ ਅਸੀਂ 2000 ਰੁਪਏ ਦਾ ਵੇਚਦੇ ਸੀਗੇ 1000 ਰੁਪਏ ਦਾ ਅੱਧ ਮੁੱਲ ਚ ਹੋ ਗਿਆ ਹੁਣ ਇਹ ਅੱਧ ਮੁੱਲ ਚ ਕਰਤਾ ਜੀ ਲਓ ਜੀ ਬਾਈ ਅੱਧ ਮੁੱਲ ਤੇ ਕਰਤਾ ਪਲਾਂਟ ਹਾਂਜੀ ਹਾਂਜੀ ਇਹ ਵਾਲੇ ਇਹ ਵੀ ਉਹੀ ਨੇ ਸਾਰੇ ਹਾਂ ਸਾਰੇ ਇਹੀ ਨੇ ਸਾਰੇ ਇਹ ਬੋਰਡ ਵਗੈਰਾ ਮਿਲ ਜਾਂਦਾ ਆਪਣੇ ਕੋਲ ਜੀ ਸਭ ਮਿਲ ਜਾਂਦੇ ਜੀ ਬਾਈ ਆ ਦੇਖੋ ਟਪੋਰੀ ਕਿੰਨੀ ਵਧੀਆ ਟਪੋਰੀ ਆ ਦੇਖੋ ਬਹੁਤ ਜ਼ਿਆਦਾ ਇਹ ਪਾਰਕਾਂ ਦੀ ਸ਼ਾਨ ਹੈ ਇੱਕ ਨੰਬਰ ਹੈ ਇਹ ਠੀਕ ਆ ਇਹ ਵੀ ਬਹੁਤ ਜ਼ਿਆਦਾ ਲੱਗ ਰਹੀ ਹੈ ਇਹ ਵੀ ਆਪਣੇ ਕੋਲ ਹੋਲ ਸੇਲ ਦੇ ਵਿੱਚ ਹਾਂਜੀ 300 ਤੋਂ ਲੈ ਕੇ 2000 ਤੱਕ ਪਈ ਹੈ ਜੀ ਟਪੋਰੀ ਠੀਕ ਹੈ ਜੀ ਜੋ ਬੰਦਾ ਰეკਮੈਂਡ ਸੋਚ ਕੇ ਆਊ ਵੀ ਅਸੀਂ ਇੰਨੇ ਰੇਟ ਵਾਲਾ ਬੂਟਾ ਲੈਣਾ ਉਹੀ ਅਸੀਂ ਦਵਾਂਗੇ ਆ ਠੀਕ ਹੈ ਉਹਨਾਂ ਵਾਲੀ ਮਿਲ ਜਾਊਗਾ ਹਾਂਜੀ ਹਾਂਜੀ ਫ੍ਰੀ ਵਾਲੇ ਵੀ ਹੋਣਗੇ ਹਾਂਜੀ ਹਾਂ 5 ਰੁਪਏ ਤੋਂ ਸ਼ੁਰੂ ਹੈ ਜੀ ਬੂਟਾ ਲਓ ਜੀ ਓਏ 5 ਰੁਪਏ ਤੋਂ ਸ਼ੁਰੂ ਆ 20000 25000 ਜਿੰਨੇ ਮਰਜ਼ੀ ਵਾਲਾ ਲੈ ਕੇ ਜਾ ਸਟਾਰਟਿੰਗ ਰੇਟ ਰਹਿਣ ਵਾਲਾ ਜੀ 5 ਰੁਪਏ ਤੋਂ ਠੀਕ ਹੈ ਸਟਾਰਟਿੰਗ ਰੇਟ 5 ਰੁਪਏ ਤੋਂ 5 ਰੁਪਏ ਤੋਂ ਬੂਟਾ ਸ਼ੁਰੂ ਰਹਿਣ ਵਾਲਾ ਜੀ ਆਪਣੇ ਕੋਲ ਸਟਾਰਟਿੰਗ ਵਾਲਾ ਤੇ ਸਾਰੇ ਕਿਹੜਾ ਦਿਖਾਵਾਂਗੇ ਤੁਹਾਨੂੰ ਫਿਰ ਹੁਣ ਫਲਾਂ ਦੇ ਵਿੱਚ ਜੀ ਸਾਰੇ ਤੁਹਾਨੂੰ ਦਿਖਾਈ ਚੁੱਕੇ ਆ ਡੈਕੋਰੇਸ਼ਨ ਆ ਖੜੀ ਆ ਦੇਖੋ ਆ ਵੀ ਪਾਰਕਾਂ ਦੀ ਸ਼ਾਨ ਆ ਜੀ ਠੀਕ ਆ ਟਰਮੀਨੇਰੀਆ ਇੰਨੀ ਹਾਈਟ ਦਾ ਹਾਂਜੀ ਸਾਰੇ ਤੁਹਾਨੂੰ 2 ਫੁੱਟ ਤੋਂ ਲੈ ਕੇ ਇਹ 20 25 ਫੁੱਟ ਤੱਕ ਪਿਆ ਇਹ ਵੀ ਮਿਲ ਜਾਣਗੇ ਸਾਰੇ ਠੀਕ ਆ ਜੀ ਬਾਕੀ ਵੈਰਾਈਟੀ ਤਾਂ ਬਹੁਤ ਦਿਖਾਉਣ ਵਾਲੀ ਹੈ ਇਨਡੋਰ ਪਲਾਂਟ ਆ ਖਾਈਏ ਫਿਰ ਆ ਜਾਓ ਨਾ ਹਾਂਜੀ ਹਾਂਜੀ ਉਹ ਇਨਡੋਰ ਦੇ ਵਿੱਚ ਤੁਹਾਨੂੰ ਵੀਡੀਓ ਦੇ ਵਿੱਚ ਲਓ ਜੀ ਬਾਈ ਜੀ ਇਹ ਉਹ ਪੌਦੇ ਨੇ ਜਿਹੜੇ ਆਪਣੇ ਅੰਦਰਲੀ ਹਵਾ ਨੂੰ ਪਿਓਰੀਫਾਈ ਕਰਦੇ ਨੇ ਹਵਾ ਨੂੰ ਨਾ ਬਾਈ ਜੀ ਇਨਡੋਰ ਪਲਾਂਟ ਆ ਗਏ ਇਹ ਇਹ ਤਾਂ ਵੈਰਾਈਟੀਆਂ ਦਿਖਾਉਂਦਾ ਬਾਈ ਆਪਾਂ ਨੂੰ ਬਾਈ ਇੱਥੋਂ ਲੱਗ ਜੋ ਜੀ ਇਹ ਤਾਂ ਆਪਣੇ ਆਮ ਚੱਲਦੀ ਹੈ ਘਰਾਂ ਦੇ ਵਿੱਚ ਇਹ ਤਾਂ ਆਮ ਆ ਜੀ ਗੱਲ ਕਰ ਲਈਏ ਦੇਖੋ ਆ ਪੂਰੇ ਵਧੀਆ ਪਲਾਂਟ ਨੇ ਜੀ ਇੱਕ ਨੰਬਰ ਨੇ ਇਹ ਪਲਾਂਟ ਸਾਡੇ ਕੋਲੋਂ ਤੁਹਾਨੂੰ ਸਿਰਫ ਓਨਲੀ 60 ਰੁਪਏ ਦਾ ਪਊਗਾ ਜੀ ਕੀ ਚੀਜ਼ ਹੁੰਦੀ ਆ ਬਾਈ ਜੀ ਇਹ ਸਿੰਗੋਨੀਆ ਮੈਂ ਜੀ ਐਵੇਂ ਡੌਪ ਆਫਿਸ ਦੇ ਵਿੱਚ ਡਰਾਇੰਗ ਰੂਮ ਚ ਆਪਾਂ ਇਹਨੂੰ ਗਮਲੇ ਚ ਲਵਾ ਕੇ ਰੱਖ ਸਕਦੇ ਆ ਕਿੱਡਾ ਕ ਸਾਈਜ਼ ਹੋ ਜੂਦਾ ਜੀ ਸਾਈਜ਼ ਇੰਨਾ ਹੀ ਰਹਿਣਾ ਛੋਟਾ ਰਹਿਣਾ ਜੀ ਦੋ ਕਲਰ ਮਿਲ ਜਾਣਗੇ ਜੀ ਦੇਖੋ ਦੂਜਾ ਕਲਰ ਆ ਵਾਲਾ ਦੂਜਾ ਕਲਰ ਇਹ ਵਾਲਾ ਹੈਗਾ ਹਾਂ ਤੇ ਹਾਈਬ੍ਰਿਡ ਆਕਸੀਜਨ ਪਲਾਂਟ ਆ ਗਿਆ ਜੀ ਸਨੇਕ ਪਲਾਂਟ ਕਹਿੰਦੇ ਆ ਇਹਨੂੰ ਸਨੇਕ ਪਲਾਂਟ ਆ ਗਿਆ ਬਾਈ ਤੇ ਇਹ ਵੀ ਇੱਕ ਨੰਬਰ ਪਲਾਂਟ ਆ ਜੀ ਆਪਾਂ ਇਹਨੂੰ ਵੀ ਆਪਾਂ ਲਾ ਸਕਦਾ ਸਿਰਫ ਤੇ ਸਿਰਫ 200 ਰੁਪਏ ਦਾ ਸਿਰਫ 200 ਰੁਪਏ ਦਾ ਹਾਂਜੀ ਹਾਂਜੀ ਹਾਈਬ੍ਰਿਡ ਜੀ ਹਾਈਬ੍ਰਿਡ ਦੇਖੋ ਗੱਲ ਕਰ ਲਈਏ ਦੇਖੋ ਪਲਕ ਦੇ ਵਿੱਚ ਆ ਦੇਖੋ ਐਗਲੋ ਨੀਮਾ ਲਿਪਸਟਿਕ ਕਿੰਨਾ ਸੋਹਣਾ ਪਲਾਂਟ ਆ ਜੀ ਠੀਕ ਹੈ ਜੀ ਇਹ ਵੀ ਤੁਸੀਂ ਸਾਡੇ ਕੋਲ ਗਮਲਿਆਂ 'ਚ ਲਗਵਾ ਕੇ ਜਾ ਸਕਦੇ ਹੋ ਇਹ ਵੀ ਗਮਲੇ ਵਾਲਾ ਪੌਦਾ ਆ ਜੀ ਹਾਂਜੀ ਹਾਂਜੀ ਬਾਕੀ ਕਾ ਗਮਲੇ ਵਾਲਾ ਦੇਖੋ ਕਿੰਨਾ ਸੋਹਣਾ ਰੰਗ ਆ ਜੀ ਠੀਕ ਹੈ ਜੀ ਗੱਲ ਕਰ ਲਈਏ ਰੰਗਾਂ ਦੇ ਵਿੱਚ ਬੂਟਿਆਂ ਦੀ ਜੀ ਇੱਕ ਨੰਬਰ ਪਲਾਂਟ ਆ ਜੀ ਇਹ ਦੇਖੋ ਇਹ ਵੀ ਬਹੁਤ ਗਮਲਿਆਂ ਵਿੱਚ ਲਗਾ ਕੇ ਦਿੰਨੇ ਆਪਾਂ ਆਹੀ ਪੱਤੇ ਰੰਗ ਜਾਣ ਕੇ ਹਾਂਜੀ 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 ਬਹੁਤ ਸੋਹਣੇ ਲੱਗਦੇ ਆ ਜੀ ਬੂਟੇ ਠੀਕ ਆ ਜੀ ਬਾਕੀ ਵੈਰਾਈਟੀ ਦੀ ਗੱਲ ਕਰ ਲਈਏ ਜੀ ਹੁਣ 2-4 ਦਿਨਾਂ 'ਚ ਹੋਰ ਗੱਡੀ ਆ ਜਾਣੀ ਹੈ ਜੀ ਮਾਲ ਜਦੋਂ ਤੁਸੀਂ ਨਰਸਰੀ ਵਿਜ਼ਿਟ ਕਰੋਗੇ ਦੀਵਾਲੀ ਕਰਕੇ ਬਹੁਤ ਮਾਲ ਆ ਜਾਣਾ ਜੀ ਇਹ ਵਾਲਾ ਕੀ ਆ ਗਿਆ ਬਾਈ ਜੀ ਇਹ ਟੋਕਰੀਆਂ ਦੇ ਵਿੱਚ ਲੱਗਦਾ ਜੀ ਟੋਕਰੀਆਂ ਦੇ ਵਿੱਚ 20 ਰੁਪਏ ਦਾ ਪਲਾਂਟ ਆ ਜੀ ਇਹ ਸਿਰਫ ਜਿਹੜੀ ਤਾਂ ਟੰਗੀ ਹੁੰਦੀ ਆ ਹਾਂਜੀ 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 ਜੀ ਇਹ ਉਹਦੇ ਵਿੱਚ ਆ ਗਈ ਹੋਰ ਬਾਈ ਜੀ ਆਹ ਫੁੱਲਾਂ ਵਾਲਾ ਆ ਗਿਆ ਨਾ ਫੁੱਲਾਂ ਦੇ ਵਿੱਚ ਬਹੁਤ ਵੈਰਾਈਟੀ ਆ ਜੀ ਦੇਖੋ ਹੁਣ ਦਿਖਾ ਤਾਂ ਸਕਦੇ ਨਹੀਂ ਇੰਨੀ ਆਪਾਂ ਤੁਹਾਨੂੰ
तेज पत्ता इंसुलिन होगी, स्टीविया हो गया, बहुत वैरायटियां ने जी, लौंग, इलायची, काली मिर्च सारी वैरायटी है जी साडे कोल। ठीक है जी, ओ बूटा सीधा करी लो जी भाई। ते साइप्रस दे विच वैरायटी तुहानू बहुत ज्यादा दिखाउण जा रहे हैं जी। हां जी, देखो हाइट सारे बूटियां दी तुहानू जिन्नी मंगोगे सारी मिल जानी है जी साडे कोल। ठीक है, देखो आ साइप्रस है जी, 1 नंबर प्लांट है जी बूटा। देखो किन्नी हाइट दा बूटा थोड़े कोल, आ दिखा सकदे आ किन्ना वधिया प्लांट बणिया पिया जी। ये भी बाईयां लाइट है भाई जी, है जी। हां जी हां जी, बाईयां नू जे ये भी कोठी च लाण लई किसे नू रिक्वायरमेंट आ, ओ होलसेल रेट लावांगे आपां। बड़ा सोहणा प्लांट आ भाई जी, देख सकदे हो ना, ये भी कोठियां दी शान आ जी भाई। 1 रुपया दा भाई जी, भाई जी जिहड़ा थोड़ी वीडियो देख के आऊगा बस जिवें कहोगे आपां उकरी कर लेना। हां वीडियो दे उपर है जी जिहड़ा आ गया भाई जी, वीडियो देख के आओ, स्क्रीनशॉट दिखाओ भी भाई असीं वीडियो तों आए हांगे। हां जी हां जी, ठीक है जी, स्पेशल डिस्काउंट मिलूगा सर। स्पेशल देखो गल कर लईए, देखो किन्नी किन्नी सोहणियां वॉलां बणियां ने टपोरियां दीआं। सही गल है, देखो आ पए ने छोटे छोटे दूजे साइपर पए ने जी। आ फ्लावर दे विच बेला पईआं ने, बहुत आइटम है जी। सही गल है जी, गुलाब बेल आ गई, देखो फ्लावर वाइट कलर दा फ्लावर आ, बेल है जी गुलाब दी, वाइट कलर दे फ्लावर आ गया भाई, देख सकदे ये बेल, बेल टाइप चलदा ना ये, बेल है जी। सही गल है, जिवें कस्टमर कहूगा आके उही रेट कस्टमर दी मन्नी जाऊ, बूटे साडे रेट कस्टमर दा। ठीक है जी, आओ विजिट करो, प्लांट देखो। हाँ जी, और बड़े ही प्यार नाल साडी नर्सरी बंदियां नू गाइड किया जाता है। ठीक है जी, चाह पानी पीओ, कोई कमी पेशी नहीं हैगी इत्थे। एक सानू कोई बिना खाद वगैरह दिखाओ भाई जी, जिवें कोई पौधा खराब हो जाता ना अंदर पिया या फिर बाहर, ਉਹਦੇ ਵਾਸਤੇ ਵੀ ਸਾਨੂੰ ਥੋੜੀ ਜਿਹੀ ਜਾਣਕਾਰੀ ਦਿਓ ਜੀ ਵੀ ਕਿਵੇਂ ਆਪਾਂ ਪੌਦੇ ਨੂੰ ਠੀਕ ਕਰੀਏ। ਖਾਦ ਜੀ ਆਪਣੇ ਕੋਲ ਦੇਖੋ ਕਿੰਨੀ ਜਮ੍ਹਾਂ ਪਈ ਹੈ, ਇਫਕੋ ਕੰਪਨੀ ਦੀ ਖਾਦ ਆ ਜੀ। ਠੀਕ ਹੈ ਜੀ, ਸਾਰੀ ਬੋਨ ਮੇਲ ਤੇ ਕੈਲਸ਼ੀਅਮ, ਬਾਕੀ ਸਾਰੀਆਂ ਘਾਟਾਂ ਪੂਰੀਆਂ ਕਰਦੀ ਹੈ ਪਲਾਂਟ ਨੂੰ, ਗਰੋਥ ਵਾਸਤੇ, ਤਾਕਤ ਵਾਸਤੇ ਜੀ। ਇਹ ਡਾਕਟਰ ਆ ਗਿਆ। ਹਾਂਜੀ ਹਾਂਜੀ, ਇਹ ਸਾਰੀਆਂ ਖਾਦਾਂ ਪੂਰੀਆਂ ਵਧੀਆ ਨੇ ਜੀ, 1 ਨੰਬਰ ਇਹਨਾਂ ਦੇ ਰਿਜ਼ਲਟ ਵਧੀਆ ਰਹੇ ਨੇ ਜੀ। ਠੀਕ ਹੈ ਜੀ, ਤੇ ਆਪਾਂ ਇੱਕ ਸਪਰੇਅ ਦਿਖਾਈ ਸੀ ਬਾਈ ਜੀ। ਹਾਂਜੀ ਹਾਂਜੀ, ਇਹ ਸਾਨੂੰ ਇਹਦੇ ਬਾਰੇ ਵੀ ਦੱਸੋ ਕਿਵੇਂ ਕੰਮ ਕਰਦੀ ਹੈਗੀ ਇਹ। ਇਹ ਸਪਰੇਅ ਜੀ ਇਨਡੋਰ ਪਲਾਂਟ ਵਾਸਤੇ ਆ ਸਪੈਸ਼ਲ। ਠੀਕ ਆ ਜੀ, ਇਨਡੋਰ ਪਲਾਂਟ ਨੂੰ ਮਤਲਬ ਜਿਵੇਂ ਕੋਈ ਪੱਤੇ ਖਰਾਬ ਹੋ ਜਾਂਦੇ ਆ, ਹਾਂਜੀ, ਉਹਨਾਂ ਦੇ ਆਪਾਂ ਸਪਰੇਅ ਕਰਦੇ ਆ, ਪੱਤੇ ਠੀਕ ਰਹਿੰਦੇ ਆ, ਪੱਤੇ ਠੀਕ ਰਹਿੰਦੇ ਆ। ਹਾਂਜੀ ਹਾਂਜੀ, ਅੰਦਰ ਰਹਿੰਦੇ ਆ ਜੀ ਵਧੀਆ। ਕਿੰਨਾ ਟਾਈਮ ਕੱਢ ਜਾਂਦੀ ਹੈ ਇਹ ਜੀ? ਇਹ ਲੱਗ ਜਾਂਦੀ ਹੈ ਆਪਣੇ ਪਲਾਂਟ ਦੇ ਹਿਸਾਬ ਨਾਲ ਜੀ, ਪਲਾਂਟ ਦੇ ਹਿਸਾਬ ਨਾਲ 15-20 ਦਿਨਾਂ ਬਾਅਦ ਸਪਰੇਅ ਕਰ ਦਿਓ। 15-20 ਦਿਨਾਂ ਬਾਅਦ ਸਪਰੇਅ ਕਰ ਦਿਓ। ਠੀਕ ਆ ਜੀ ਬਾਈ, ਸਾਰੇ ਨਰਸਰੀ ਵਿਜ਼ਿਟ ਕਰੋ ਤੇ ਪਲਾਂਟ ਆ ਕੇ ਆਪ ਹੀ ਦੇਖੋ। ਬਾਕੀ ਸਟੋਨ ਵਗੈਰਾ 'ਚ ਬਥੇਰੀ ਵੈਰਾਈਟੀ ਹੈ ਜੀ ਆਪਣੇ ਕੋਲ, ਨਹੀਂ ਦਿਖਾ ਸਕਦੇ ਆਪਾਂ ਇੰਨੀ ਵੈਰਾਈਟੀ ਜੀ। ਵੈਰਾਈਟੀ ਬਹੁਤ ਜ਼ਿਆਦਾ ਬਾਈ ਜੀ, ਤੁਸੀਂ ਕੁਛ ਵੀ ਉਰੋਂ ਆ ਕੇ ਖਰੀਦ ਕੇ ਲੈ ਕੇ ਜਾ ਸਕਦੇ ਹੋਗੇ। ਜਿਹੜਾ ਮੇਰਾ ਬਾਈ ਵੀਡੀਓ ਦੇਖ ਕੇ ਆਊਗਾ ਸਪੈਸ਼ਲ ਡਿਸਕਾਊਂਟ ਮਿਲੂਗਾ ਬਾਈ ਜੀ। ਠੀਕ ਹੈ ਜੀ, ਹਾਂਜੀ, ਇੱਕ ਆ ਲਾਸਟ ਦਿਖਾ ਦੇ ਆਪਾਂ, ਇੱਕ ਅੱਧਾ ਬਾਈ ਜੀ ਫਿਰ ਆਪਾਂ ਚੱਲਦੇ ਹਾਂ ਲਾਸਟ ਦੇ ਵਿੱਚ ਜੀ, ਆਪਾਂ ਤੁਹਾਨੂੰ ਆਹੀ ਦਿਖਾ ਰਹੇ ਹਾਂ। ਹਾਂਜੀ, ਦੇਖੋ ਜਿਵੇਂ ਗੱਲ ਕਰ ਲਈਏ ਕਿਸੇ ਮੇਰੇ ਵੀਰ ਨੂੰ, ਦੇਖੋ ਦਿਲ ਦੀ ਲੋੜ ਹੈ, ਆਹ ਚੀਜ਼ਾਂ ਬਣੀਆਂ ਹੋਈਆਂ ਨੇ ਜੀ, ਇਹ ਬਾਹਰੋਂ ਬਣ ਕੇ ਆਉਂਦੀਆਂ ਨੇ ਸਾਰੀਆਂ। ਦਿਲ ਦਿਲ ਬਣਿਆ ਹੋਇਆ ਜੀ, ਆਹ ਮਸ਼ਰੂਮ ਬਣੇ ਹੋਏ ਨੇ ਨਾਲ, 786 ਬਣਿਆ ਹੋਇਆ, 1 ਨੰਬਰ ਜੀ, 786 ਬਣਿਆ, 786 ਹੋ ਗਿਆ ਇਹ, ਇਹ ਵੀ ਲਿਜਾ ਸਕਦਾ ਸਾਡੇ ਕੋਲੋਂ ਸੇਲ ਪਰਚੇਜਿੰਗ ਕਰਕੇ, ਪਾਰਕ ਦੀ ਸ਼ਾਨ ਹੈ ਜੀ 1 ਨੰਬਰ। ਠੀਕ ਹੈ ਜੀ, ਇਹ ਚੀਜ਼ਾਂ ਪਾਰਕਾਂ ਦੇ ਵਿੱਚ ਲੱਗਦੀਆਂ ਨੇ, ਸਪੈਸ਼ਲ ਨੇ ਜੀ ਇਹ। ਜੀ ਲਓ ਜੀ ਬਾਈ ਜੀ, ਦੇਖ ਸਕਦੇ ਸਪੈਸ਼ਲ ਚੀਜ਼ਾਂ ਨੇ, ਤੁਸੀਂ ਕੁਝ ਵੀ ਖਰੀਦ ਸਕਦੇ ਹੋ, ਸਕਰੀਨ 'ਤੇ ਨੰਬਰ ਹੈਗੇ ਨੇ, ਕਰ ਲਓ ਬਾਈ ਨੂੰ ਫੋਨ, ਸੋਨੀ ਬਾਈ ਨੂੰ। ਧੰਨਵਾਦ, ਧੰਨਵਾਦ।